बिस्मिल्लाह रहमान रहीम, अस्सलाम वालेकुम। मैं आज एक नवी वीडियो तुसाने नाल शेयर करना चाहना। पहला मैं बनाईयां कुछ गार्डनिंग ने बारे विच और कुछ बार साइट सीइंग कीती है पेंडल हिल ने बारे विच कि कुछ दसियां। तो वैसे हमारा मकसद ये होना कि मैं तुसा कि ना असा अपना रहन सहन तौर तरीके दसा कि असा लोग इस मुल्क विच आए हां, असा तरकी ने वतन बनी ता इस तरह, लेकिन हुण तां साडा जिहड़ा ना अपना एक घर ही गई है। और इस वेल अस नवे नवे आए हैं ना अर्ली सिक्सटीज विच, उस वेल ये सी कि असा सारे सिंगल ही सा, जाहिर सी कि उसले ही सी कि पांच साल लासा कमाई करी ता ना अपने अपने हालात जेड़े बेहतर करी ता सा वापस पाकिस्तान चले जासा। लेकिन अल्लाह ने करनी ऐसी हुई है कि असा जेल्ले इत्थां आए हैं ते कोई जमाना सी हमारे तू जेड़े बड़े सन ना, जेड़े हमारे तू ही पहला च आए सन, लेट फिफ्टी च आए सन, ओ आने सन बचे हो तुस आई तो गए हो, ये मिठी जेल है, हुण इत्थों निकलना बड़ा मुश्किल है। तो असले उसले बच्चे सा पता नहीं सी कि ये कै बाने पे लगे, लेकिन हुण पता लगना कि जिसले असा नहीं ना हुण 50-60 साल हो गए इस मुल्क च रहने आ, ते जिंदगी ना हिसाबों सारा गुजरी गया। लेकिन जिसले बचपन होना जवानी होनी है, जाहिर है तुसाने जेड़ा ना अपने तुसाने कम काज होने सारा, कोई बंदा ना मैं ये बना, मैं मकान बना, मैं बच्चियां की पढ़ा, अलहमदुल्ला वो दौर तो गुजरी गया है। हूँ दौर यह आया कि जिसल अस बुढ़ापे गए हाँ तो फिर जाहिर है इस मुल्ख बीमारियां भी तो तुम नाल ही ना आखिर अगे भी तो जाना ना, अल्लाह ताला एक निज़ाम बनाए आ और हर बंदे पर कम तो आनवी अच्छा वै उसने जो है कि पाकिस्तान वाला इतना कल्चर नहीं है कि घर जरा एक बंदा कमाने वाला तो दस खाने वाले, इतने असने धियां पुत्र पोतरे दोतरे स्कूलों पढ़ने कम काज करने, तो जाहिर है जो शामी मुंडे तो वो उन्हें कि अपना घर बुआ भी चलाना होना वे, तो असा जरा खाना पीना जरा जी हम पेट ना लगे अस उसकी टैमो टाइम तो भरना ही है। तो इतना सारा जी इतना सिस्टम यह है कि घर न आपू ही सारे सारे बंदे जड़े ना फिर आनियाँ रुटियां भी करनिया पैनिया, कपड़े भी धोने पैने, घर बुए भी साफ करने पैने, बाहर जल्द कचरा चाने लेने बिन भी बाहर क्ढने पैने। तो मैं तुसा जो चंद वीडियो अगे बनाए ना वो कुछ और तरह ने सुन, मकसद यह कि तुसा मैं शेयर करा कि इतनी जिंदगी कही चीज है और मालूमाती भी है ना, कई असन जी असानी त्री चौथी जनरेशन जानी है उन्होंने वास्ते काफ़ी ये जरा ना एक सरप्राइज ही है कि असाने बड़े वडेरे जो किस तरह रहने रहे हूँ किस तरह रहन लगे। तो अज जी है ना वीडियो वो मैं बना लगा आंटी, जाहिर है अस जो नवे नवे आए अस उस असने तो ना माँ प्यो सन इतना नाल ना कोई भैन भ्रा सन ना कोई उस शादियां सन बच्चिया इतना आए हाँ, तो धक्के खाई खाई तरह तो ऐसे मुकाम उपर अस पहुंचे हाँ। अज जड़ा ना मैं बना लगा जी एक बड़ा कश्मीरी सुक्का भुन्ना चूज़ा जड़ा ना, ये अल्लाह खुश रखे माड़ी बीवी जी है ना जी, ये उसने अपनी इनवेंशन सी, हूँ चूंकि वो इसनी इतनी नहीं सिमत के कि चुले को खली तैता वह बनाया, तो मैं जड़ा तुसकी शेयर करना चाहना। तो तुसा भी जी है ना ये बड़ी सौखी है, अद्धे पौने घंटे च ना ये हांडी बनी जानी है, अगर तुसने जल्दी मेहमान आई गए ना तो तुसा बनाई तो खवा लो ना, तो तुसा कि कदें भी तुसा कि ना तुसा डिसअपॉइंटेड ना हो लगे। तो लिहाजा अच्छो जलो मैं तुसा कि ना हूँ दसा कि केड़ी केड़ी चीज़ा बनानिया बनिया तो वह असा हांडी बनानी है। अच्छो मैं तुसा कि दसना कि असा जो चूज़ा पकान लगे हैं ना उसने असा कै कै बने हाँ, यह चूज़ा है ये तकरीबन 1.5 किलो है। इसकी मैं ये एक तरीका मैं तुम नवा दसना कि ये कैटल में पानी गर्म करो, गर्म करी तो इसकी हांडी में बाही दें 5 मिनट वास्ते इसकी वाला दो, उसने कहा उसी के और नींबू नहीं है एक खाने वाला चमचा इस लेमन जूस बाही छोड़ो और इसकी 5 मिनट नो मोर दैन 5 मिनट्स, 5 मिनटों तो बाद इसने जो जितनी चाग शाग हो सी ना या अगर कई दफा खून भी होना वह सारा निकली तो साफ हो जाना वे, फिर यह है कि ये जिस बोटियां ना ये भजन भी नहीं लगिया। इसने बिच असा जो बाने ना यह मरचा बनिया ने एक प्लेट सारिया तकरीबन 12-14 मरचा जै मिक्स कीतियां, कोई बुलेट मरचा जै चार बहियां तो बाकी जड़िया होनिया वह बहियां बिच, तो 4 टमाटर जड़े ना एक प्लेट ये बाइए
ਔਰ ਇਸ ਦੇ ਵਿੱਚ ਇਹ ਜਿਹੜਾ ਨਾ ਦੋ ਮੋਟੀਆਂ ਇਲਾਚੀਆਂ ਤੇ ਇੱਕ ਦਾਲਚੀਨੀ ਤੇ ਚਾਰ ਲੌਂਗ ਇਸ ਵਾਸਤੇ ਬਣੇ ਆ ਕਿ ਤੁਸੀਂ ਪਤਾ ਗੋਸ਼ਤ ਹੋਣਾ ਇਸ ਵਿੱਚ ਜਿਹੜੀ ਕੋਈ ਵਿੱਚ ਮੁਸ਼ਕ ਵਗੈਰਾ ਹੋਣੀ ਹੈ ਸਮੈਲ ਹੋਣੀ ਹੈ ਇਹ ਚੀਜ਼ ਉਸਕੀ ਮਾਰਨੀ ਹੈ ਕਿਉਂਕਿ ਇਸ ਵੈਸੇ ਕੋਈ ਅਸਾਂ ਮਿਰਚਾਂ ਨਹੀਂ ਦੀਆਂ ਬਾਣੀਆਂ ਨਾ ਮਸਾਲੇ ਕੋਈ ਬਾਣੇ ਥੋੜ੍ਹੇ ਇਹ ਜਿਹੜੇ ਨੇ ਜੀ ਅਸੀਂ ਘਰਿਆਂ ਨੇ ਲੱਗੇ ਨਾ ਥੂਮ ਨਹੀਂ ਹੋਣਾ ਥੂਮੇ ਨੇ ਪੱਤਰੇ ਅੱਛਾ ਫਿਰ ਇਹ ਧਨੀਆ ਜਿਹੜਾ ਨਾ ਇਹ ਮੋਟਾ ਮੋਟਾ ਜਿਹੜਾ ਨਾ ਇਹ ਪਹਿਲਾਂ ਬਸ ਨਾਲ ਆਖਰ ਵਿੱਚ ਦੂਆ ਗਾਰਨਿਸ਼ ਕਰਨ ਵਾਸਤੇ ਇਸ ਕੀ ਬਟਰ ਵਿੱਚ ਪਕਾਇਆ ਜਾਣਾ ਇਹ ਬਟਰ ਹੈ ਜੀ ਅਸਾਂ ਤਾਂ ਇਹ ਹੀ ਖਾਣੇ ਹਾਂ ਐਂਕਰ ਬਟਰ ਜਿਸੀ ਆਣ ਔਰ ਇਸ ਨੇ ਵਿੱਚ ਇੱਕ ਟੇਬਲ ਸਪੂਨ ਜਿਹੜੀ ਹੈ ਨਾ ਇਹ ਅਦਰਕ ਗਾਰਲਿਕ ਨਾ ਪੇਸਟ ਪੈਣਾ ਅਤੇ ਇਹ ਇਸ ਨਿਮਕ ਜਿਹੜਾ ਨਾ ਜੀ ਅਸਬੇ ਜ਼ਾਇਕਾ ਪਾਉਣੇ ਮੈਂ ਇਸ ਨੇ ਵਿੱਚ ਤਕਰੀਬਨ ਇੱਕ ਟੇਬਲ ਸਪੂਨ ਨਿਮਕ ਉਹ ਵੀ ਪਿੰਕ ਸਾਲਟ ਜਿਹੜਾ ਵੈ ਮੈਂ ਉਹ ਪਾਉਣਾ ਉਹ ਬਸ ਤੇ ਦੈਟਸ ਇਟ ਔਰ ਤਕਰੀਬਨ ਇਹ ਨਾ ਅੱਧੇ ਘੰਟੇ ਦੇ ਅੰਦਰ ਅੰਦਰ ਸਾਰਾ ਤਿਆਰ ਹੋ ਗਿਆ ਸੀ ਬੜੀ ਸੋਹਣੀ ਖੁਸ਼ਬੂ ਹੋਣੀ ਹੈ ਔਰ ਇਹ ਤੁਸਾਂ ਯੂਨੀਕ ਇੱਕ ਰੈਸਪੀ ਹੈ ਇਹ ਤੁਸਾਂ ਕੀ ਯੂਟਿਊਬ ਉੱਪਰ ਇਹ ਕੋਈ ਨਹੀਂ ਲੱਭਣ ਲਈ ਹੈ ਉੱਥੇ ਬੜਾ ਕੁਝ ਦੱਸਣਾ ਲੇਕਿਨ ਇਹ ਚੀਜ਼ ਜਿਹੜੀ ਹੈ ਨਾ ਜੀ ਇਹ ਟੋਟਲ ਵਲਾਇਤੀ ਸਮਝੋ ਡਿਸ਼ ਹੈ ਅਤੇ ਅੱਛੋ ਹੁਣ ਜੁਲਨੇ ਹਾਂ ਅਸਾਂ ਹਾਂਡੀ ਬਾਹਣੇ ਹਾਂ ਅਤੇ ਤੁਸਾਂ ਕੀ ਅੱਗੇ ਦੱਸਣੇ ਹਾਂ ਕਿ ਕਿਸ ਤਰ੍ਹਾਂ ਬਣਨਾ ਅਤੇ ਕਿਤਨੀ ਜਲਦੀ ਬਣਨਾ ਹੈ ਅੱਛਾ ਜੀ ਅਸਾਂ ਬਿਸਮਿਲਾ ਕਰਨੇ ਹਾਂ ਮੈਂ ਹਾਂਡੀ ਰੱਖੀ ਹੈ ਔਰ ਵਿੱਚ ਬਟਰ ਪਾਇਆ ਤਾਂ ਹੁਣ ਇਸ ਕੀ ਨਾ ਅਸਾਂ ਗੈਸ ਅਸਾਂ ਆਨ ਕੀਤਾ ਵੈ ਇਸ ਕੀ ਅਸਾਂ ਕੋਈ ਹੁਣ ਦੋ ਚਾਰ ਮਿੰਟ ਵੇਟ ਕਰਨੇ ਹਾਂ ਜਿੱਦਾਂ ਬਟਰ ਸਾਰਾ ਗਲੀ ਰਹਿਣ ਤਾਂ ਫਿਰ ਇਸ ਨੇ ਅਗਲਾ ਪ੍ਰੋਸੈਸ ਨਹੀਂ ਦੱਸਣੇ ਅਸਾਂ ਨਾ ਬਟਰ ਜਿਹੜਾ ਉਹ ਗਲੀ ਗਿਆ ਵੈ ਹੁਣ ਇਸ ਨੇ ਜਿਹੜਾ ਪਹਿਲਾਂ ਅਸਾਂ ਕੰਮ ਕਰਨਾ ਕੋਈ ਚੀਜ਼ ਹੋਰ ਨਹੀਂ ਬਾਣੀ ਉਹ ਹੈ ਕਿ ਅਸਾਂ ਚੂਜ਼ਾ ਸੀ ਨਾ ਰੱਖਿਆ ਸਾਫ ਕਹੀਦਾ ਉਹ ਹੁਣ ਅਸਾਂ ਵਿੱਚ ਬਾਣ ਲੱਗਿਆ ਬਿਸਮਿਲਾ ਹਾਂਜੀ ਇਸ ਕੀ ਜਿਹੜਾ ਨਾ ਇੱਕ ਕਿਸਮ ਨਾਲ ਅਸਾਂ ਫਰਾਈ ਕਰਨਾ ਵੈ ਬਹੁਤ ਜ਼ਿਆਦਾ ਅਸੀਂ ਜ਼ਿਆਦਾ ਤੋਂ ਜ਼ਿਆਦਾ ਚਾਰ ਮਿੰਟ ਇਹ ਚੀਜ਼ਾਂ ਜਿਹੜਾ ਵਿੱਚ ਬਾਹੇ ਆ ਨਾ ਉਸਨੇ ਜਿਹੜਾ ਪਹਿਲਾਂ ਦੂਆ ਕੰਮ ਇਹ ਕਰਨਾ ਕਿ ਇਹ ਜਿਹੜੇ ਨਾ ਦੋ ਮੋਟੀਆਂ ਇਲਾਚੀਆਂ ਲੌਂਗ ਅਤੇ ਦਾਲਚੀਨੀ ਇਹ ਸਭੀ ਸੱਟਣੀ ਹੈ ਇਹ ਸਭੀ ਸੱਟੀ ਤਾਂ ਨਾ ਅਤੇ ਹੁਣ ਬਸ ਇਹੀ ਹੈ ਕਿ ਜ਼ਿਆਦਾ ਜ਼ਿਆਦਾ ਨਾ ਚਾਰ ਮਿੰਟ ਹੋਈ ਗਏ ਜਾਂ ਪੰਜ ਹੋਈ ਗਏ ਨਾ ਇਸ ਕੀ ਅਸਾਂ ਇਹ ਭੁੰਨਾ ਵੈ ਇਸ ਵਿੱਚ ਬਟਰ ਵਿੱਚ ਅਤੇ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਫਿਰ ਬਣੀਆਂ ਨਾ ਉਹ ਫਿਰ ਮੈਂ ਸਕੀ ਦੱਸਾਂ ਫਿਰ ਜਿਹੜਾ ਵਿੱਚ ਮੈਂ ਚੂਜ਼ਾ ਪਾਇਆ ਸੀ ਨਾ ਪੰਜ ਮਿੰਟ ਧੋਈ ਗਏ ਨੁਸਖੀ ਅਤੇ ਹੁਣ ਉਸਕੀ ਤੱਕਣੇ ਆ ਤਾਂ ਫਿਰ ਉਸਨੇ ਬਾਕੀ ਦੀਆਂ ਚੀਜ਼ਾਂ ਪਾਣੇ ਆ ਅਤੇ ਅੱਛਾ ਤੁਸਾਂ ਕੀ ਦੱਸਣੇ ਆ ਮਾਸ਼ਾ ਅੱਲਾਹ ਤੱਕ ਉਹ ਤੁਸਾਂ ਇਹ ਹੁਣ ਜਿਹੜਾ ਨਾ ਉਸਨੇ ਫਿਰ ਨਾ ਬਿਹਤਰੀਨ ਜਿਹੜਾ ਨਾ ਉਹ ਜਿਹੜਾ ਭੁੱਜੀ ਗਿਆ ਵੈ ਹੁਣ ਇਸਨੇ ਵਿੱਚ ਅਸਾਂ ਬਿਸਮਿਲਾ ਕਰਨੇ ਹਾਂ ਤਾਂ ਜਿਹੜੇ ਨਾ ਟਮਾਟਰ ਕੱਟੇ ਸਨ ਨਾ ਇਹ ਟਮਾਟਰ ਜਿਹੜੇ ਨਾ ਅਸਾਂ ਪਾਈ ਹੋਏ ਔਰ ਫਿਰ ਜਿਹੜੀਆਂ ਇਹ ਮਿਰਚਾਂ ਕੱਟੀਆਂ ਸਨ ਨਾ ਬਿਸਮਿਲਾ ਇਹ ਵਿੱਚ ਪਾਈ ਹੋਈਆਂ ਅੱਛਾ ਫਿਰ ਇੱਕ ਟੇਬਲ ਸਪੂਨ ਜਿਹੜਾ ਨਾ ਇਹ ਨਿਮਕ ਅਸਾਂ ਜਿਹੜਾ ਨਾ ਇਹ ਬਾਈ ਛੋੜਿਆ ਵੈ ਔਰ ਨਾਲ ਹੀ ਜਿਹੜਾ ਇਸਨੇ ਅਸਾਂ ਅਦਰਕ ਲਸਣ ਨਾਲ ਪੇਸਟ ਸੀ ਨਾ ਉਹ ਇਹ ਇੱਕ ਚਮਚ ਉਹ ਵੀ ਬਾਈ ਛੋੜਿਆ ਵੈ ਹਾਂਜੀ ਹੋਰ ਬਾਕੀ ਜਿਹੜਾ ਨਾ ਅਸਾਂ ਇਸ ਵਿੱਚ ਅਜੇ ਫਿਲਹਾਲ ਹੋਰ ਕੋਈ ਚੀਜ਼ ਨਹੀਂ ਪਾਉਣੀ ਹੁਣ ਇਸ ਕੀ ਅਸਾਂ ਇਹ ਕਰਨਾ ਕਿ ਹੁਣ ਗੈਸ ਜਿਹੜਾ ਨਾ ਉਹ ਅਸਾਂ ਫੁੱਲ ਆਨ ਕੀਤੇ ਆ ਜਿਸਨੇ ਜੇ ਜ਼ਾਹਿਰ ਹੈ ਟਮਾਟਰ ਜਿਹੜੇ ਨਾ ਇਹ ਵੀ ਆਪਣਾ ਪਾਣੀ ਛੋੜ ਸਨ ਜਿਹੜੀਆਂ ਮਿਰਚਾਂ ਉਹਨਾਂ ਨਾਲ ਵੀ ਹੈ ਪਾਣੀ ਇਹ ਜਿਹੜਾ ਤਕਰੀਬਨ ਵੈਸੇ ਦੱਸਣਾ 8-7 ਮਿੰਟ ਜਿਹੜੇ ਨਾ ਇਹ ਇੰਨਾ ਕੀ ਲੱਗ ਸਨ ਅਤੇ ਇਸ ਵਕਤ ਤਾਂ ਹੋਇਆ ਤਾਂ ਫਿਰ ਬਾਕੀ ਨਹੀਂ ਜਿਹੜੀ ਕੋਈ ਚੀਜ਼ ਹੋਰ ਕਿਆ ਚੀਜ਼ ਬਣੀ ਆ ਬਸ ਉਹ ਚੀਜ਼ ਸਾਨੂੰ ਹੈ ਹੀ ਕੋਈ ਨਹੀਂ ਹੈ ਬਸ ਤੱਕਣੇ ਹੰਢੀ ਨੇ ਕਿਆ ਪ੍ਰੋਗਰੈਸ ਹੈ ਉਸਨੇ ਫਿਰ ਜਿਹੜੀ ਕੋਈ ਚੀਜ਼ ਬਣੀ ਹੈ ਇਹ ਤੱਕਣੇ ਉਸ ਕਿਤਨਾ ਜਿਹੜਾ ਨਾ ਪਾਣੀ ਛਾਣੀ ਜਿਹੜਾ ਨਾ ਇਹ ਟਮਾਟਰਾਂ ਦੀ ਵਜ੍ਹਾ ਤੋਂ ਨਾ ਤਾਂ ਇਸ ਤਰ੍ਹਾਂ ਵਿੱਚ ਪੱਕਣ ਲੱਗੀ ਹੈ ਤਾਂ ਇੱਕ ਮੈਂ ਤੁਸਾਂ ਕਿ ਹੁਣ ਪਹਿਲਾਂ ਦੱਸੀ ਜੋੜਾਂ ਕਿ ਇਸਨੇ ਵਿੱਚ ਆਮ ਪਾਣੀ ਬਿਲਕੁਲ ਨਹੀਂ ਤੁਸਾਂ ਵੀ ਤੱਕਿਆ ਵੀ ਹੋ ਸੀ ਇਸਨੇ ਪਾਣੀ ਬਿਲਕੁਲ ਨਹੀਂ ਪਾਉਣਾ ਤਾਂ ਹੁਣ ਇਹ ਹੈ ਇਹ ਜਿਹੜਾ ਪਾਣੀ ਸੁੱਕੀ ਗਿਆ ਇਹ ਹੁਣ ਡਿਪੈਂਡ ਕਰਨਾ ਕਿ ਤੁਸਾਂ ਕੋਲ ਗੈਸ ਕੀ ਹੈ ਜਿਹਾ ਜਿਹੜਾ ਚੰਗਾ ਬਹੁਤ ਤੇਜ਼ ਹੈ ਹੋ ਸਕਣਾ 8 ਮਿੰਟਾਂ 'ਚ ਇਹ ਪਾਣੀ ਸੁੱਕੀ ਜਾ ਦੂਆ ਅਗਰ ਮੱਠਾ ਗੈਸ ਹੋ ਸਕਣਾ 10-12 ਮਿੰਟ ਲੱਗੀ ਜਾਣ ਕੋਸ਼ਿਸ਼ ਇਹ ਕਰਨੀ ਹੈ ਕਿ ਇਹ ਪਾਣੀ ਤਕਰੀਬਨ ਸੁੱਕੀ ਜਾ ਤਾਂ ਬਟਰ ਚੜ੍ਹਨਾ ਸ਼ੁਰੂ ਹੋਈ ਗਿਆ ਅਤੇ ਹੁਣ ਇਸ ਵਿੱਚ ਮੈਂ ਜਿਹੜੇ ਨਾ ਮੈਂ ਇਹ ਪੱਤਰ ਕੱਟੇ ਸਨ ਥੂਮੇ ਨੇ ਜਿਹੜੀਆਂ ਭੂਖਾਂ ਹੋਣੀਆਂ ਨਾ ਇਹ ਉਹ ਪਾਉਣ ਲਗਾ ਅੱਛਾ ਤਾਂ
ਥੋੜਾ ਜਿਹਾ ਜਿਹੜਾ ਧਨੀਆ ਨਹੀਂ ਹੈ ਜਿਹੜੀਆਂ ਪਿਛਲੇ ਸਾਈਡ ਦੀਆਂ ਹੋਣੀਆਂ ਨਾ ਮੋਟੀ ਮੋਟੀ ਉਹ ਮੈਂ ਬੋਣ ਲੱਗੇ ਆ ਤੇ ਬਾਕੀ ਇਹ ਜਿਹੜਾ ਧਨੀਆ ਨਾ ਇਹ ਆਖਰ ਆਪਾਂ ਜਿਹੜਾ ਨਾ ਗਾਰਨਿਸ਼ ਕਰਨ ਵਾਸਤੇ ਇਹ ਅਸਾਂ ਪਾਉਣਾ ਵੇ ਤੇ ਹੁਣ ਬਸ ਇਸ ਕੀ ਜਿਹਾ ਛੋੜਨੇ ਆ ਤੇ ਹੋਰ ਕੋਈ ਦੋ ਚਾਰ ਮਿੰਟ ਤੱਕਣੇ ਆ ਤੇ ਅੱਲਾ ਕੀਤਾ ਤੇ ਸੋਹਣੀ ਖੁਸ਼ਬੋ ਅੱਛਣ ਲੱਗੀ ਹੈ ਤੇ ਹੁਣ ਟੱਕਣਾ ਦੇ ਛੋੜੀ ਤਾ ਹੋਰ ਕੋਈ ਦੋ ਚਾਰ ਮਿੰਟ ਵੇਟ ਕਰਨੇ ਆ ਤੇ ਫਿਰ ਤੱਕਣੇ ਆ ਕਿ ਨੈਕਸਟ ਪ੍ਰੋਸੈਸ ਕਿਹੜੀ ਹੈ ਹੁਣ ਅਸਾਂ ਹਾਂਡੀ ਨਾਲ ਛਾਬੜਾ ਲਾਉਣੇ ਆ ਤੇ ਤੱਕਣੇ ਆ ਕਿ ਉਸਦੀ ਕਿਆ ਸਿਚੁਏਸ਼ਨ ਹੈ ਤੇ ਉਸਕੀ ਨਾ ਕੋਈ ਥੋੜ੍ਹਾ ਜਿਹਾ ਨਾ ਭੁੰਨੀ ਕਿ ਨਹੀਂ ਹੈ ਬਿਸਮਿਲ੍ਲਾ ਮਾਸ਼ਾਅੱਲਾ ਮਾਸ਼ਾਅੱਲਾ ਇਹ ਤੱਕੇ ਨਾ ਇਹ ਬਟਰ ਚੜ੍ਹਨਾ ਸ਼ੁਰੂ ਹੋਈ ਗਿਆ ਇਸ ਦਾ ਮਤਲਬ ਇਹ ਹੈ ਕਿ ਉਹ ਪਾਣੀ ਜਿਹੜਾ ਨਾ ਉਹ ਸਾਰਾ ਸੁੱਕੀ ਗਿਆ ਵੈ ਹੁਣ ਤੱਕ ਖਾਲੀ ਨਾ ਜਿਹੜਾ ਅਸਾਂ ਬਟਰ ਪਾਇਆ ਸੀ ਉਸਨੇ ਨਾਲ ਜਿਹੜਾ ਨਾ ਇਹ ਹੁਣ ਆਂਡੀ ਬੜੀ ਸੋਹਣੀ ਜਿਹੜੀ ਹੈ ਨਾ ਇਹ ਬਣੀ ਗਈ ਹੈ ਅੱਛਾ ਜੀ ਹੁਣ ਮੈਂ ਇਸਦੇ ਵਿੱਚ ਇੱਕ ਚਿਕਨ ਮਸਾਲਾ ਵੈ ਉਹ ਆਪਸ਼ਨਲ ਹੈ ਤੁਸੀਂ ਆਪਣੀ ਮਰਜ਼ੀ ਹੈ ਅਗਰ ਉਹ ਪਾਉਣਾ ਚਾਹੋ ਤਾਂ ਪਾਈ ਸਕਦੇ ਹੋ ਤੁਸੀਂ ਗੈਸ ਗਰਮ ਮਸਾਲਾ ਵੀ ਪਾਈ ਸਕਦੇ ਹੋ ਜਾਂ ਜੀਰਾ ਪੀਠੇ ਆ ਉਹ ਵੀ ਅਗਰ ਪਾਈ ਸਕਦੇ ਹੋ ਅਗਰ ਨਾ ਬਸ ਹੋ ਤਾਂ ਉਹ ਵੀ ਤੁਹਾਡੀ ਆਪਣੀ ਮਰਜ਼ੀ ਹੈ ਇਹ ਹੁਣ ਤੁਸੀਂ ਤੱਕੋ ਕਿਸ ਤਰ੍ਹਾਂ ਖਾਲੀ ਨਾ ਬਟਰ ਰਹੀ ਗਿਆ ਵੈ ਪਾਣੀ ਸ਼ਾਣੀ ਸਾਰਾ ਗਲੀ ਗਿਆ ਵੈ ਤੇ ਇਹ ਦੱਸ ਮੈਂ ਥੋੜ੍ਹਾ ਜਿਹਾ ਨਾ ਇਹ ਚਿਕਨ ਮਸਾਲਾ ਹੈ ਇਹ ਜਿਹੜਾ ਨਾ ਇਸ ਨੇ ਇਹ ਨਾ ਛੋਟੀ ਟੀਸਪੂਨ ਜਿਹੜੀ ਹੈ ਨਾ ਉਹ ਮੈਂ ਇੱਥੇ ਵਿੱਚ ਪਾਈ ਛੋੜੀ ਹੈ ਇਹ ਇੱਕ ਤਾਂ ਕਲਰ ਬੜਾ ਸੋਹਣਾ ਦੇਸੀ ਦੂਸਰਾ ਖੁਸ਼ਬੋ ਬਹੁਤ ਚੰਗੀ ਦੇਸੀ ਹਾਲੀ ਲਾਉਣੇ ਆ ਮਾਸ਼ਾਅੱਲਾ ਮਾਸ਼ਾਅੱਲਾ ਇਹ ਤੱਕੇ ਨਾ ਕਿਤਨੀ ਸੋਹਣੀ ਹੁਣ ਅਸੀਂ ਇਸਦੇ ਉੱਪਰ ਜਿਹੜਾ ਨਾ ਇਹ ਧਨੀਆ ਇਹ ਜਿਹੜਾ ਅਸੀਂ ਥੋੜ੍ਹਾ ਥੋੜ੍ਹਾ ਗ੍ਰੀਨ ਧਨੀਆ ਪਾਉਣੇ ਆ ਤੇ ਇਹ ਤੱਕ ਇਹ ਸਾਡੀ ਹਾਂਡੀ ਜੀ ਤਿਆਰ ਹੋਈ ਗਈ ਹੈ ਤੇ ਹੁਣ ਤੁਸੀਂ ਰੋਟੀਆਂ ਨਾਲ ਬੰਦੋਬਸਤ ਕਰੋ ਤੇ ਖਾਣੇ ਵਾਲਾ ਕੰਮ ਕਰੀਏ ਮਾਸ਼ਾਅੱਲਾ ਅਲਹਮਦੁਲਿਲਾ ਅਸਾਡੀ ਹਾਂਡੀ ਜਿਹੜੀ ਹੈ ਉਹ ਬਣੀ ਤਾਂ ਤਿਆਰ ਹੋਈ ਗਈ ਹੈ ਤੇ ਤੁਸੀਂ ਤੱਕੋ ਕਿਤਨੀ ਸੋਹਣੀ ਖੂਬਸੂਰਤ ਇਸਨੇ 'ਚ ਰੰਗਤ ਵੀ ਆਈ ਹੈ ਔਰ ਮੈਂ ਸ਼ੋਰ ਹਾਂ ਕਿ ਮਾਸ਼ਾਅੱਲਾ ਇਹ ਬੜੀ ਟੇਸਟੀ ਵੀ ਹੋਸੀ ਇਹ ਤੁਸੀਂ ਰੋਟੀ ਨਾਲ ਵੀ ਖਾਈ ਸਕਦੇ ਹੋ ਨਾਨ ਨਾਲ ਵੀ ਖਾਈ ਸਕਦੇ ਹੋ ਤੇ ਅਗਰ ਤੁਸੀਂ ਬੱਚਿਆਂ ਕਿ ਟੋਰਟਿਲਾ ਰੈਪਸ ਅਗਰ ਬਣਾਈ ਤਾਂ ਦੇ ਸੋ ਨਾ ਤੇ ਮੈਂ ਤੁਸੀਂ ਦੱਸਣਾ ਕਿ ਬੱਚੇ ਤੁਸੀਂ ਕੀ ਜ਼ਿੱਦ ਕਰ ਸਕਣ ਕਿ ਰੋਜ਼ ਬਣਾਈ ਤਾਂ ਅਸਾਂ ਕੀ ਦਿਓ ਆਂਡੀ ਤੇ ਲਿਹਾਜ਼ਾ ਅਸਾਂ ਤਾਂ ਰੋਟੀਆਂ ਮੰਗਵਾਈ ਕਹਿੰਦੀਆਂ ਤੇ ਮਾਸ਼ਾਅੱਲਾ ਮਾੜੇ ਦੋਵੇਂ ਪੁੱਤਰ ਵੀ ਮਾੜੇ ਨਾਲ ਏ ਤੇ ਅਸਾਂ ਘਰ ਚਾਰ ਬੰਦੇ ਹਾਂ ਅਸਾਂ ਤਾਂ ਇੰਜੋਏ ਕਰ ਲਗੇ ਹਾਂ ਤੁਸਾਂ ਵੀ ਇਹ ਘਰ ਏ ਟਰਾਈ ਕਰੋ ਤੇ ਫਿਰ ਮੈਂ ਕੀ ਦੱਸੇ ਕਿ ਇਹ ਹਾਂਡੀ ਇਹ ਕਿਸ ਤਰ੍ਹਾਂ ਦੀ ਹੈ ਤੁਸਾਂ ਹਾਂਡੀਆਂ ਤਾਂ ਜ਼ਾਹਿਰ ਅੱਛੀਆਂ ਅੱਛੀਆਂ ਘਰ ਬਣਾਉਣੇ ਹੋ ਲੇਕਿਨ ਇਹ ਸਮਥਿੰਗ ਡਿਫਰੈਂਟ ਹੈ ਔਰ ਤੁਸਾਂ ਕੀ ਇਸਦੀ ਜਿਹੜੀ ਟੇਸਟ ਹੋ ਸੀ ਇਨਸ਼ਾਅੱਲਾ ਇਨਸ਼ਾਅੱਲਾ ਤੁਸਾਂ ਉਸਨੇ ਪਰ ਬੜੇ ਖੁਸ਼ ਹੋ ਸੋ ਕਿ ਅਸਾਂ ਕੀ ਇਹ ਪਹਿਲੂ ਕੀ ਨਹੀਂ ਪਤਾ ਲੱਗਾ ਅੱਲਾ ਸੋਹਣੇ ਨੇ ਵੱਲ ਹੈ ਜ਼ਿੰਦਗੀ ਰਹੀ ਤਾਂ ਅਗਲੀ ਵੀਡੀਓ 'ਚ ਮੁਲਾਕਾਤ ਹੋ ਸੀ